अरे 23 नंबर चैप्टर है, 924 नंबर पेज है, ठीक है। आगे सारे नंबर चैप्टर 924 नंबर पेज है, इधर बारे पढ़ते हैं। कहने कंदूचैन ते देवे कंसीडरारे ड्राइवर जरा लाजमी ध्यान रखी करता के नॉन सैम्परे सी इन ग्रादो, क्यों हमेशा इस ग्रादो हालत बिच नहीं होंदा। दी बोले तारे कुरता मैंतला प्रोपियो कैपेसिटा दी गुइदा, भी पता लवाए हमेशा वधिया कैपेसिटी ड्राइव करने दी, वो हमेशा इस हालत बिच नहीं होंदा। वेरो या दुरुस्त कहने पे हमेशा इस हालत बिच नहीं होंदा है वीर, ठीक है। ई के कमुंक्वे प्रोपिया अभिलिता नॉन वा माई सोप्राबिलिटारे, कदे भी अपनी काबिलियत अबिलिता जी होंगी काबिलियत होंगी है, ओ ओवर कॉन्फिडेंस ना समझो है भी कदे भी अपनी काबिलियत, ठीक है। माई आ गया जे किसी क्वेश्चन में माई आ जाए ना, जे किसी क्वेश्चन में माई आ जाए, उस सारे क्वेश्चन वो फाल्स हो जाने, एक कदे क्वेश्चन में चढ़ के क्वेश्चन फाल्स हो जाने, ठीक है। चैंपी है क्या कहने ने पे 924 नंबर पेज है, चैप्टर नंबर 23 है, ठीक है। कहने कंदू चाहते देवे कंसीडरार लाजमी ड्राइवर चलता ध्यान रखे कि नॉन सेपरेट सी अग्रादो, वो हमेशा कदी भी हमेशा इस अग्रादो हालत बिच नहीं होंदा। जो बोले तारे कुरता मेहनत ला प्रोपियो कैपेसिटी तद गिविदा, भी पता लगा सके हमेशा अपनी वधिया कैपेसिटी है ड्राइव करने दी। ई के कमों के ला प्रोपियो अबिलिता, और जी प्रोपियो अबिलिटी होंगी ओदी नॉन वा माई सुपर अबिलिता रे, कदी भी अपने आप नू हमेशा ही नहीं अपने आप नू ओवर कॉन्फिडेंस लगो, ठीक है जी। जी विकी छियासी पाजी आ गए हो जी, भाभी जी जी एक आध क्वेश्चन है उत्थे वेरो 19 नंबर चैप्टर भी गल बने एक वेरो है, ते जे क्वेश्चन है आया तो फिर दसना मैनू है, मेरे ख्याल 19 नंबर चैप्टर भी क्वेश्चन आंदा है माई वाला ओ वेयर हुआ, ठीक है जी। मुमकिन इतने वेयर हुआ है, मैं भूलिया हुआ, ठीक है। एक क्वेश्चन वेयर हुआ है एक अद्धा, बाकी सारे फालसो ने माई वाले, ठीक है। ये एदा एदा होया तो मैंने सेंड करना, फिर मैं अगू बंदे ने दसिया करांगा कि 19 नंबर नहीं है कि... नंबर ही है क्योंकि वो दूसरी पाबंदी मुमकिन दो वेरो वाले क्वेश्चन हो, ये भी हो गया पब्बीर कहने में से कहने में नॉन वा माई सुपर बलिदार, कभी भी ओवर कॉन्फिडेंस ना हो थी, ठीक है। पर अविदार भी बचन ली दे स्पोर्ट्स ही उन सिचुएशन ने प्यू रिस्क हो जो भी बचन तू एक सिचुएशन जिन्हें ज्यादा रिस्क वाली होती है। दी क्वाले के सी इन ग्रादो दी जस्तीरे, भी तुसी कदे भी ओवर कॉन्फिडेंस ना हो, भी कोई सिचुएशन खतरे दी आंदे तुसी उनू जस्तीरे समझण दे या उसका रिएक्शन देने की हालत भी चाहते हो, ठीक है। कभी भी ये समझना आया भी ये ना आखो कि असी तो अगर बड़े जंप टपाए हुए ने, कोई टेंशन नहीं, ये नहीं कभी सोचना। कहने प्रोपियो क्वेस्ट हो इसलिए खास होता है, इसलिए इंपोर्टेंट है, इंपोर्टेंट है, वाली वैल्यू रखता है। ये रिस्पेतारे तुतले नॉर्मे दल कुछ चीज़ सरादा, सारे नॉर्मे जो सारे कानून है रोड के कानून, उन्हें सब रिस्पेक्ट करो कि सोनो स्टाबील है जिहड़े के बनाए गए ने, पर ग्रंथी रहना माइयोर सिक्योरिटी दा दला दिग्विदा पर तूती ली औतांती दला सरादा, जिहड़े सारे रोड दे उत्ते ने ना उन्हां दी सिक्योरिटी ली जिहड़े कानून बनाए गए ने ना, कहिंदे ने उहनां दे सिक्योरिटी जिहड़े बनाए गए ने उन्हां दी सारे रिस्पैक्ट करो, ठीक है। यानी कि कोई भी बोर्ड वाला सिग्नल, कोई छोटा मोटा सिग्नल, सबां दी रिस्पैक्ट करो जिवें उह मंगदे ने। अदिल भाई तुम दोबारा पढ़ा सो जो सता तो जीत के लिए नॉर्म है। दोबारा पढ़ने दोबारा पढ़ लेने कहने प्रोपियो पर क्वेश्चन दे ली दूर पैसे पैराग्राफ तुम प्रोपियो के क्वेश्चन इंपॉर्टेंट इंपॉर्टेंट है। ये रिस्पेक्टो दी तूते ले नॉर्म है, इधर कोई चीज रसरा दा, सारे जो रोड के कानून ने ना छोटे मोटे तू कानून जेड़े भी सब रिस्पेक्ट करो के सुनो स्टेबिल है ग्रंथी रे, जो स्टेबल किए गए बनाए गए ग्रंथी बना ली उन्होंने माइयोर सिक्योरिटी का दिग्विधा ज्यादा वधिया सिक्योरिटी ड्राइव करने के लिए जो बनाए गए कानून तू तले उतां ती दसरादा, जे सारे रोड ते चलन वाले उन सबां लई बनाए गए ने, ठीक है। कानून फॉलो करोगे ते नुकसान होने दे खतरे घट होणगे।
limitare la intralcio all'articolazione o limitare la core cavo banna circulation lei. Che non ci sono norme che riguardino solo gli utenti meno esperti. Non ci sono norme, quei da canoni heavy. Gina di rispetto na karne jere cart expert ne nove driver. Nove driver ne ulta zyada respect karni hundi hai, theek hai? Sutri utanti jere dooje jere. Ke bank ke volgano boliano solo in particular situazione ya fir kehnde ne kuch haas kisam di situation vich respect karni hai ad example misal te in condition de traffico molto intenso ya fir je traffic molto intenso hove te rush pe peed pe hove okay non siano meno rilevanti ya fir idan relative koi kanoon hove perché comporta uno sanzione meno elevata vide shamal hove ਘੱਟ ਮਾਤਰਾ ਦੀ ਸਜ਼ਾ ਹੋਣਾ ਤੁਸੀਂ ਇਹ ਨਾ ਸੋਚੋ ਵੀ ਹਾਂ ਵੀ ਛੋਟਾ ਮੋਟਾ ਜੁਰਮਾਨਾ ਹੋਣਾ ਹੈ ਕੋਈ ਗੱਲ ਨਹੀਂ ਹੈ ਤਾਂ ਉਲੰਘਣ ਕਰ ਲਿਆ ਕਰੋ ਜੇ ਛੋਟੇ ਛੋਟਾ ਉਲੰਘਣ ਹੋਵੇ ਰਿਸਪੈਕਟ ਉਹਦੀ ਕਰਨੀ ਹੈ ਛੋਟੇ ਛੋਟਾ ਉਲੰਘਣ ਵੀ ਨਹੀਂ ਕਰਨਾ ਹਰ ਕਾਨੂੰਨ ਦੀ ਰਿਸਪੈਕਟ ਕਰਨੀ ਛੋਟੇ ਛੋਟੇ ਕਾਨੂੰਨ ਦੀ ਵੀ ਐਗਜ਼ਾਮਪਲ ਅਤਰ ਸਾਰੇ ਉਹਨਾਂ ਇੱਕ ਰੋਜੀ ਬਸਾਲ ਤੋਂ ਜੇ ਤੁਸੀਂ ਚੌਂਕ ਪਾਰ ਕਰਦੇ ਹੋ ਸੇ ਨੋਨ ਚੈਰਤੋ ਕੇ ਲਾ ਪੋਰਤਾ ਪੋਤੇਰਲਾ ਕੰਪਲੀਟਾਰ ਨੇ ਇਨ ਤੁਤਾ ਸਿਕਿਉਰਜਾ ਵੀ ਤੁਹਾਨੂੰ ਨਹੀਂ ਲੱਗਦਾ ਵੀ ਚੌਂਕ ਤੁਸੀਂ ਸਿਕਿਉਰਿਟੀ ਸੂਰਜ ਵੀ ਪਾਰ ਕਰ ਲਓਗੇ ਇਹ ਕਿਵੇਂ ਲੱਗਦਾ ਫੋਰ ਐਗਜ਼ਾਮਪਲ ਲੈਣ ਲੱਗੀ ਹੋਈ ਹੈ ਨਾ ਰਸ਼ ਪਿਆ ਭੀੜ ਪਈ ਹੈ ਚੌਂਕ ਦੇ ਪਿੱਛੇ ਵੀ ਲੈਣਾ ਅੱਗੇ ਵੀ ਲੈਣਾ ਚੋਰ ਦੇ ਆਰ ਵੀ ਔਰ ਪਾਰ ਵੀ ਰਾਰ ਪਾਰ ਦੋਨਾਂ ਪੱਲੇ ਲਾਈਨ ਲੱਗੀ ਹੋਈ ਹੈ ਠੀਕ ਹੈ ਤੇ ਹੁਣ ਤੁਸੀਂ ਸਿਕਿਉਰਿਟੀ ਸੂਰਜ ਵਿੱਚ ਤੁਸੀਂ ਚੌਂਕ ਤੇ ਪਾਰ ਨਹੀਂ ਕਰ ਸਕਦੇ ਹੈ ਵੀ ਉਹਦਾ ਕੀ ਹੱਲ ਹੈ ਵੀ ਤੁਸੀਂ ਚੌਂਕ ਤੋਂ ਪਾਰ ਹੋ ਕੇ ਨਹੀਂ ਨਾ ਖਲੋ ਸਕਦੇ ਫਿਰ ਤੁਸੀਂ ਚੌਂਕ ਤੋਂ ਪਹਿਲੇ ਖਲੋ ਜਾਓ ਜਦ ਤੁਹਾਡੀ ਗੱਡੀ ਦੀ ਅਗਲੀ ਲੈਣ ਵਿੱਚ ਜਗ੍ਹਾ ਬਣੇਗੀ ਚੌਂਕ ਤੋਂ ਪਾਰ ਫਿਰ ਤੁਸੀਂ ਆਪਣੀ ਗੱਡੀ ਕੱਢੋ ਕਿ ਤੁਹਾਨੂੰ ਚੌਂਕ ਦੇ ਸੈਂਟਰ ਵਿੱਚ ਨਾ ਰੁਕਣਾ ਪਵੇ ਆ ਪ੍ਰਚਿੰਦੀਰ ਅਲਦੂਆ ਫਰੇਤਾ ਸੂਏ ਔਰ ਦਿੱਲੀ ਅਲਤਰ ਪਸੰਜੀਰੀ ਔਰ ਆਪਣੀ ਜਲਦੀ ਔਰ ਦੂਜਿਆਂ ਪਸੰਜਰਾਂ ਦੀ ਜਲਦੀ ਵਗੈਰਾ ਤੇ ਯਾਨੀ ਕਿ ਧਿਆਨ ਨਾ ਦਿਓ ਉਹਨਾਂ ਦੀ ਟੈਨਸ਼ਨ ਲੈ ਕੇ ਤੇ ਗੱਡੀ ਤੇਜ਼ ਨਾ ਚਲਾਓ ਤੇ ਤੁਮਰਾਜ ਯਾਨੀ ਕਿ ਉਹਨਾਂ ਦੀ ਹੱਲਾਸ਼ੇਰੀ ਤੇ ਗੱਡੀ ਨਾ ਚਲਾਓ ਅਟੈਨਸ਼ਨ ਦੌਰਾਨ ਤੇ ਲੱਗਦਾ ਅਟੈਨਸ਼ਨ ਜਿਹੜੀ ਹੁੰਦੀ ਹੈ ਡਰਾਈਵ ਕਰਨ ਦੌਰਾਨ ਅਟੈਨਸ਼ਨ ਦੌਰਾਨ ਤੇ ਲੱਗਦਾ ਅਟੈਨਸ਼ਨ ਜਿਹੜੀ ਹੁੰਦੀ ਹੈ ਡਰਾਈਵ ਕਰਨ ਦੌਰਾਨ ਉਹਨਾਂ ਨੇ ਨਹੀਂ ਪੜ੍ਹਨਾ ਹੈ ਤੁਸੀਂ ਪੜ੍ਹੋ ਜਨਾਬ ਦੱਸਦੇ ਰਹਿਣਾ ਤੁਹਾਨੂੰ ਤੁਹਾਡਾ ਆਪਣਾ ਪੜ੍ਹੋ ਤੁਸੀਂ ਉਹਨਾਂ ਨੂੰ ਪਤਾ ਲੱਗਦਾ ਰਹਿਣਾ ਦੌਰਾਨ ਤੇ ਲੱਗਦਾ ਡਰਾਈਵ ਕਰਨ ਦੌਰਾਨ ਨੈਸੇਸਾਰੀਆ ਮੈਂਟੇਨੇਰੇ ਮਾਕਸਿਮਮ ਅਟੈਨਸ਼ਨ ਹੈ ਕਹਿੰਦੇ ਮੈਕਸੀਮਮ ਅਟੈਨਸ਼ਨ ਤੁਸੀਂ ਰੱਖਣੀ ਹੁੰਦੀ ਹੈ ਡਰਾਈਵ ਕਰਨ ਦੇ ਦੌਰਾਨ ਠੀਕ ਹੈ ਕੋਈ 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 ਕੁਆਂਟਿਟੀ ਕੋਈ ਮਾਤਰਾ ਕੋਈ ਮਿਕਦਾਰ ਨਹੀਂ ਦੇਣੀ ਹੁੰਦੀ ਟੈਨਸ਼ਨ ਦੀ ਹਮੇਸ਼ਾ ਫੁੱਲ ਅਟੈਨਸ਼ਨ ਰੱਖਣੀ ਹੁੰਦੀ ਹੈ ਔਰ ਅਟੈਨਸ਼ਨ ਦੀ ਕਪੈਸਿਟੀ ਜਿਹੜੀ ਹੈ ਇਹ ਕੋਈ ਤੁਹਾਡਾ ਤੁਹਾਡਾ ਕੋਰਸ ਨਹੀਂ ਹੋਣਾ ਅਟੈਨਸ਼ਨ ਦੇ ਲਈ ਪੜ੍ਹਾਇਆ ਨਹੀਂ ਜਾਇਆ ਗਿਆ ਵੀ ਇਹ ਅਟੈਨਸ਼ਨ ਦੀ ਕਪੈਸਿਟੀ ਜਿਹੜੀ ਹੈ ਆਪੇ ਬੰਦਾ ਵਧੀਆ ਕਰ ਸਕਦਾ ਵਧਾ ਸਕਦਾ ਫਿਰ ਕਿਆ ਡਿਸਟਰਸ਼ਨ ਹੈ ਕਿਉਂਕਿ ਜਿਹੜੀ ਬੇਧਿਆਨੀ ਧਿਆਨੀ ਹੁੰਦੀ ਹੈ ਉਹਨਾਂ ਪ੍ਰਿੰਸੀਪਲ ਕੋਜ਼ ਇੱਕ ਅਸੂਲੀ ਤੌਰ 'ਤੇ ਵਜ੍ਹਾ ਹੈ ਦੀ ਇੰਸੀਡੈਂਟ ਸਰਦਾਲੀ ਇਹ ਅਸੂਲੀ ਤੌਰ 'ਤੇ ਇੱਕ ਵਜ੍ਹਾ ਰੋਡ ਐਕਸੀਡੈਂਟ ਦੀ ਕਿ ਪੋਸਨ ਕੰਪਰਤਾਰ ਗ੍ਰਾਵੀ ਕੰਸੀਕੁਐਂਸ ਜਿਹਦੇ ਨਤੀਜੇ ਵਿੱਚ ਸਖ਼ਤ ਨੁਕਸਾਨ ਨਤਾਇਜ ਦਾ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ ਜਿਹਦੇ ਨਤੀਜੇ ਵੀ ਤੁਹਾਨੂੰ ਸਖ਼ਤ ਨੁਕਸਾਨ ਉਸ ਉਠਾਉਣਾ ਪੈ ਸਕਦਾ ਜੇ ਬੇਧਿਆਨੀ ਕਰੋਗੇ ਤੇ ਅਨਕਿ ਕੁਆਂਦੋ ਨੋਨ ਕੌਂਪੀਆ ਮਨਵਰਾ ਪੈਰੀਕਲੋਜੋ ਭਾਵੇਂ ਤੁਸੀਂ ਕੋਈ ਖਤਰੇ ਦਾ ਮਨਵਰਾ ਨਹੀਂ ਵੀ ਕਰਦੇ ਪਏ ਫਿਰ ਵੀ ਤੁਸੀਂ ਆਪਣਾ ਬੇਧਿਆਨੀ ਨਾ ਕਰੋ ਉਹ ਇਪਨੀਅਤੀ ਵਾ ਜਾਂ ਫਿਰ ਰਸ਼ ਵਗੈਰਾ ਨਹੀਂ ਵੀ ਪਿਆ ਰੋਡ ਵਿਹਲੀ ਖਾਲੀ ਹੈ ਠੀਕ ਹੈ ਖੁੱਲ੍ਹਾ ਰੋਡ ਹੈ ਇਲਕੰਦੂ ਚੰਦੇ ਨੋਨ ਦੋਵਰਾ ਮਾਈ ਮਾਈ ਜਿਸ ਕੁਐਸਚਨ ਵਿੱਚ ਫਿਰ ਦੱਸ ਰਿਹਾ ਜਿਹੜਾ ਆਇਆ ਉਹ ਕੁਐਸਚਨ ਫਾਲਸ ਹੁੰਦੇ ਨੇ ਕੰਦੂ ਚੰਦੇ ਨੋਨ ਦੋਵਰਾ ਮਾਈ ਦਿਸਤੋਲੀਰੇ ਬੇਧਿਆਨੀ ਕਰਾਇਆ ਲਸ਼ਗੋਰ ਦਾ ਦਸਰਾ ਦਾ ਜਾਂ ਰੋਡ ਦਾ ਧਿਆਨ ਹੈ ਉਹ ਕਦੀ ਵੀ ਹਟਾਏ ਨਾ ਹੈ ਵੀ ਭਾਵੇਂ ਕੋ ਹੋਵੇ ਨਾ ਹੋਵੇ ਠੀਕ ਹੈ ਰੋਡ ਦੇ ਉੱਤੇ ਨੋਮੈਨ ਉੱਪਰ ਪੋਕੀ ਮਿਲੀ ਸੈਕੋਨ ਦੀ ਪੋਕੀ ਮਿਲੀ ਸੈਕੋਨ ਦੇ ਲਈ ਵੀ ਤੁਸੀਂ ਬੇਧਿਆਨੀ ਨਹੀਂ ਕਰ ਸਕਦੇ ਪੋਕੀ ਮਿਲੀ ਸੈਕੋਨ ਦੀ ਕੋਈ ਮਿਰਾਜ਼ ਹੁੰਦਾ ਹੈ ਪੋਕੀ ਮਿਲੀ ਸੈਕੋਨ ਦੀ ਹੁੰਦੀ ਹੈ ਇੱਕ ਸੈਕਿੰਡ ਤੋਂ ਵੀ ਘੱਟ ਟਾਈਮ ਇੱਕ ਸੈਕਿੰਡ ਜਾਂ ਸੱਠ ਇੱਕ ਮਿੰਟ ਹੁੰਦਾ 60 ਸੈਕਿੰਡਾਂ ਦਾ ਅਤੇ ਇੱਕ ਸੈਕਿੰਡ ਕਿੰਨੇ ਟਾਈਮ ਦਾ ਹੁੰਦਾ ਜਾਂ ਇੱਕ ਸੈਕਿੰਡ ਤੋਂ ਪੋਕੀ ਮਿਲੀ ਸੈਕਿੰਡ ਦੀ ਯਾਨੀ ਕਿ ਥੋੜ੍ਹੇ ਜਿਹੇ ਮਿਲੀ ਸੈਕਿੰਡ ਜਿਹੜੇ ਨੇ ਯਾਨੀ ਕਿ
ਉਹਨੇ ਲਈ ਵੀ ਯਾਨੀ ਕਿ 1 ਸੈਕਿੰਡ ਤੋਂ ਘੱਟ ਟਾਈਮ ਲਈ, ਅੱਧੇ ਸੈਕਿੰਡ ਲਈ ਵੀ ਤੁਸੀਂ ਬੇਚੈਨ ਨਹੀਂ ਕਰ ਸਕਦੇ, ਠੀਕ ਹੈ। ਇਹ ਦੋਬਰਾ ਪ੍ਰਸਤਾਰੇ ਟੈਨਸ਼ਨ ਔਰ ਟੈਨਸ਼ਨ ਲਵੋ ਸੀਆ ਲਈ ਓਤੈਂਤੀ ਕੇ ਸੀ ਤਰੋਵਾਨੋ ਦਵਾਂਤੀ ਅਪ੍ਰੋਪੀ ਵਿਕੋਲੀ, ਜਿਹੜੇ ਗੱਡੀ ਦੇ ਗਲਬ ਦੇ ਉਹਨਾਂ ਦੀ ਟੈਨਸ਼ਨ ਲਵੋ ਸੀਆ ਕੋਲੂਰੇ ਕੇ ਤਰੋਵਾਨੋ ਇਹ ਬੋਰਦੀ ਦਲਾ ਸਰਾਦਾ, ਔਰ ਉਹਨਾਂ ਦੀ ਵੀ ਟੈਨਸ਼ਨ ਲਵੋ ਜਿਹੜੇ ਬੋਰਦੀ ਰੋਡ ਦੇ ਕਿਨਾਰਿਆਂ ਤੇ ਨਾ ਉਹਨਾਂ ਦੀ ਵੀ ਟੈਨਸ਼ਨ ਲਵੋ। ਫਿਰ ਕੇ ਜਬ ਲਿਆ ਦੁਰੇ ਕਿਉਂਕਿ ਗਲਤ ਕਰਨੇ ਪੇ ਕਿ ਅਕੂਰੇ ਕੰਸੈਂਟ੍ਰੇਸ਼ਨ ਕੰਸੈਂਟ੍ਰੇਸ਼ਨ ਰੱਖੋ ਪ੍ਰੇ ਵਾਲੇ ਮਿਹਨਤੇ ਸੁਲ ਤਰਾਤੋ ਦੀ ਸਰਾਦਾ ਨੋਨ ਸੁਪਰੀਓਰ ਤ੍ਰੇ ਮੈਤਰੀ ਅੰਤਿਸਤਾਂ ਤੇ ਲਿਵਕੋਲੇ। ਕਹਿੰਦੇ ਗਲਤ ਕਹਿੰਦੇ ਨੇ ਪਏ ਤੁਸੀਂ ਅੰਤਿਸਤਾਂ ਦੇ ਉਹਦੇ ਇਮੀਡੀਏਟਲੀ ਅੱਗੇ ਜਿਹੜਾ ਗੱਡੀ ਦਾ 3 ਮੀਟਰ, ਕਹਿੰਦੇ ਨੇ ਇਹ ਨੀ ਕਹਿੰਦਾ ਪਿਆ ਹੈ ਵੀ ਵੀ ਤੁਸੀਂ ਗੱਡੀ ਦੇ ਅੱਗੇ 3 ਮੀਟਰ, ਕਹਿੰਦੇ ਗਲਤ ਕਹਿੰਦੇ ਨੇ ਪਏ ਕਿ ਤੁਸੀਂ ਅਕੂਰੇ ਲਾਜ਼ਮੀ ਹੈ ਕਿ ਤੁਸੀਂ ਕੰਸੈਂਟ੍ਰੇਸ਼ਨ ਜਿਹੜੀ ਹੈ ਗੱਡੀ ਦੇ 3 ਮੀਟਰ ਅੱਗੇ ਰੱਖੋ, ਕਿਉਂਕਿ ਗੱਡੀ ਦੇ ਜਦ ਤੁਸੀਂ ਚੱਲਦੇ ਹੋ ਨਾ ਤਾਂ ਤੁਹਾਡਾ ਦੂਰ ਤੱਕ ਨਜ਼ਰ ਹੋਣੀ ਚਾਹੀਦੀ ਹੈ ਜਿੱਦ ਤੱਕ ਨਜ਼ਰ ਆਉਂਦਾ, ਠੀਕ ਹੈ। ਕਹਿੰਦੇ ਕੀ ਚਾਹੁੰਦੇ ਐਦ ਇਸ ਰੇ ਜਿਸ ਤਰ੍ਹਾਂ ਤੋਂ ਜਿਹੜਾ ਕਿ ਤੁਹਾਨੂੰ ਲੱਗਦਾ ਕਿ ਉਹ ਜਿਸ ਤਰ੍ਹਾਂ ਤੋਂ ਬੇਧਿਆਨੀ ਹੋ ਗਈ ਉਹਦੇ ਕੋਲ, ਧਿਆਨ ਅੱਗੇ ਪਿੱਛੇ ਭਟਕ ਗਿਆ ਹੈ ਦੁਬਾਰਾ ਇਸ ਰੇ ਜਾਂ ਅੱਗੇ ਪਿੱਛੇ ਭਟਕਦਾ ਕਿਸੇ ਦਾ ਦੁਬਾਰਾ ਇਸ ਰੇ ਪਰਟੀਕੁਲਰ ਮਿਹਨਤ ਪ੍ਰੋਜੈਂਟ ਉਹ ਬਹੁਤ ਜ਼ਿਆਦਾ ਸਾਵਧਾਨੀ ਦਾ ਪ੍ਰਯੋਗ ਕਰੋ, ਬਹੁਤ ਜ਼ਿਆਦਾ ਤਿਆਰ ਕਰੇ ਤਨੇਂਦੋ ਪ੍ਰੈਜੈਂਟ ਤੋਂ ਇਸ ਗੱਲ ਦਾ ਧਿਆਨ ਰੱਖਿਆ ਕਿ ਕਪੈਚੀਤਾ ਦੀ ਅਟੈਂਸ਼ਨ ਹੈ ਜਿਹੜੀ ਕਪੈਸਿਟੀ ਹੈ ਅਟੈਂਸ਼ਨ ਦੀ ਨੋਨ ਉਹਨਾਂ ਦੋਤਾਤੋ ਕੋਸਟੀਟਿਊਸ਼ਨ ਵਾਲੇ, ਇਹ ਕੋਸਟੀਟਿਊਸ਼ਨ ਵਾਲੇ ਨਹੀਂ ਹੁੰਦੀ ਹੈ ਵੀ, ਠੀਕ ਹੈ ਇਹਦਾ ਕੋਈ ਕੋਰਸ ਨਹੀਂ ਕਰਾਇਆ ਜਾਂਦਾ ਅਟੈਂਸ਼ਨ ਦੀ ਕਪੈਸਿਟੀ ਦਾ, ਠੀਕ ਹੈ। ਮਾਂ ਪੋਐਸ ਰੇ ਅਲੀਨਿਆਤਾ ਉਹ ਮਿਲਿਓਰਾਤਾ, ਲੇਕਿਨ ਅਲੀਨਿਆ ਹੁੰਦਾ ਠੀਕ ਕਰਨਾ, ਮਿਲਿਓਰਾਤਾ ਔਰ ਇਹਨੂੰ ਵਧੀਆ ਕਰਨਾ, ਠੀਕ ਹੈ ਇਹਨੂੰ ਠੀਕ ਕਰ ਸਕਦੇ ਹੋ ਔਰ ਲੇਕਿਨ ਔਰ ਇਹਨੂੰ ਵਧੀਆ ਕਰ ਸਕਦੇ ਹੋ, ਠੀਕ ਹੈ। ਇਹ ਤੁਹਾਨੂੰ ਕਿਸੇ ਨੇ ਘੋਲ ਕੇ ਨਹੀਂ ਪਿਆਣੀ ਹੈ ਵੀ, ਆਖਰੀ ਪੇਜ ਪੜਾਂਗੇ ਅਸੀਂ, ਇਹ ਵੀ ਟੈਨਸ਼ਨ ਦੇ ਬਾਰੀ ਹੈ। ਦੌਰਾਨ ਤੇ ਲਗਵਿਦਾ ਲਾ ਅਟੈਂਸ਼ਨ ਹੈ, ਡਰਾਈਵ ਕਰਨ ਦੇ ਦੌਰਾਨ ਜਿਹੜੀ ਅਟੈਂਸ਼ਨ ਹੈ ਜਿਹੜੀ ਹੁੰਦੀ ਹੈ, ਆਖਰੀ ਦੋ ਲਫ਼ਜ਼ ਬੜੋ ਕਹਿੰਦੇ ਪੋ ਇਸ ਰੇ ਇਨਫਲੂਐਂਜ਼ਾ ਤਾ, ਇਹ ਪ੍ਰਭਾਵਿਤ ਹੋ ਸਕਦੀ ਹੈ, ਪੋ ਇਸ ਰੇ ਇਨਫਲੂਐਂਜ਼ਾ ਤਾ ਇਹ ਅਸਰ ਅੰਦਾਜ਼ ਹੋ ਸਕਦੀ ਹੈ। ਹੁਣ ਅਟੈਂਸ਼ਨ ਹੁੰਦੀ ਕੀ ਹੈ, ਬ੍ਰੈਕਟ ਵੀ ਦੱਸ ਰਹੇ ਨੇ, ਕਹਿੰਦੇ ਦੌਰਾਨ ਤੇ ਲਗਵਿਦਾ ਅਟੈਂਸ਼ਨ ਹੈ ਜਿਹੜੀ ਟੈਂਸ਼ਨ ਹੁੰਦੀ ਹੈ, ਇਕਵਿਨ ਦੀ ਲਾ ਕਪਚੀਤਾ ਦੀ ਪ੍ਰਚੀਪੀਰੇ ਪੈਰੀਗਲੋ, ਜਿਹੜੀ ਕਪੈਸਿਟੀ ਹੁੰਦੀ ਹੈ ਖਤਰੇ ਨੂੰ ਪ੍ਰਚੀਪੀਰੇ ਕਰਨ ਦੀ ਸਮਝਣ ਦੀ, ਪ੍ਰਚੀਪੀਰੇ ਹੁੰਦਾ ਸਮਝਣਾ, ਇਹਦੀ ਰਿਐਜੀਰੇ ਐਦ ਐਸੀ ਔਰ ਉਹਦਾ ਰਿਐਕਸ਼ਨ ਦੇਣ ਦੀ ਕਪੈਸਿਟੀ ਜਿਹੜੀ ਹੁੰਦੀ ਹੈ, ਖਤਰੇ ਨੂੰ ਸਮਝਣਾ ਉਹਦਾ ਰਿਐਕਸ਼ਨ ਦੇਣਾ, ਉਹਨੂੰ ਕੀ ਕਹਿੰਦੇ ਨੇ, ਉਹ ਹੁੰਦੀ ਹੈ ਅਟੈਂਸ਼ਨ। ਪੋਐਸਰ ਇਨਫਲੂਐਂਜ਼ਾ ਤਾਂ ਇਹ ਅਟੈਂਸ਼ਨ ਜਿਹੜੀ ਹੈ ਪ੍ਰਭਾਵਿਤ ਹੋ ਸਕਦੀ ਹੈ, ਅਸਰ ਅੰਦਾਜ਼ ਹੋ ਸਕਦੀ ਹੈ। ਦਲਾ ਕੰਡੀਸ਼ਨ ਹੈ ਅੰਬੀਅੰਤ ਅੰਬੀਅੰਤਾਲੀ, ਜਿਹੜੀ ਅੰਬੀਅੰਤਾਲੀ ਜਿਹੜੀ ਮਾਹੌਲ ਦੀ ਕੰਡੀਸ਼ਨ ਦੀ ਵਜ੍ਹਾ ਨਾਲ ਕਹਿੰਦੇ ਪ੍ਰਭਾਵਿਤ ਹੋ ਸਕਦੀ ਹੈ, ਮਾਹੌਲ ਦੀ ਕੰਡੀਸ਼ਨ ਦੀ ਵਜ੍ਹਾ ਨਾਲ। ਇਹ ਦੱਸਿਆ ਵੀ ਮਿਸਾਲ ਤੌਰ ਤੇ ਸੋਨੀ ਰਿਮੋਰੀ ਪ੍ਰਦੋਤੀ ਦਲਾ ਰੋਦੀਓ, ਜਿਹੜੇ ਸਾਊਂਡ ਜਾਂ ਰਿਮੋਰੀ ਸ਼ੋਰ ਵਗੈਰਾ ਹੁੰਦੇ ਨੇ ਗੱਡੀ ਤਰਫ ਵੀ ਪ੍ਰੋਡਿਊਸ ਹੁੰਦੇ ਨੇ ਉਹਨਾਂ ਦੀ ਵਜ੍ਹਾ ਨਾਲ, ਯਾਨੀ ਕਿ ਤੁਹਾਡੀ ਇੰਟੈਂਸ਼ਨ ਪ੍ਰਭਾਵਿਤ ਹੋ ਸਕਦੀ ਹੈ ਗੱਡੀ ਦੇ ਸ਼ੋਰ ਸ਼ਰਾਬੇ ਨਾਲ, ਦੇ ਪੈਸੰਜੇਰੀ ਪੈਸੰਜਰਾਂ ਸ਼ੋਰ ਨਾਲ, ਉਹਦੇ ਟੈਲੀਫੋਨ ਚੱਲਾ ਰਹੇ ਟੈਲੀਫੋਨ ਦੇ ਨਾਲ, ਇਨਫਾਤੀ ਨੋਸਰੀ ਸੈਂਸੀ, ਹਕੀਕਤ ਵੀ ਜਿਹੜੀ ਸਾਡੀ ਸੈਂਸ ਹੈ ਜਿਹੜੀ ਸਾਡੀ ਅਕਲ ਸਮਝ ਹੈ, ਨੋਨ ਰਿਐਸ ਕਨਕੋਲੀਅਰ ਨੀ, ਇਹ ਇਸ ਸਮਝਣ ਦੀ ਹਾਲਤ ਵਿੱਚ ਹੁੰਦੀਆਂ ਹੈ ਵੀ ਸਾਡੀ ਸ਼ਕਲ ਸਮਝ ਇਸ ਦੀ ਮੋਹਲੀ ਜਿਹੜੀ ਉਤੇਜਨਾ ਐਕਸਾਈਟਮੈਂਟ ਹੁੰਦੀ ਹੈ ਨਾਲ ਪ੍ਰੈਜੈਂਟ ਨਾਲ ਅਭਿਆਨ 'ਤੇ, ਜਿਹੜੀ ਉਤੇਜਨਾ ਐਕਸਾਈਟਮੈਂਟ ਮਾਹੌਲ ਦੇ ਵਿੱਚ ਪਾਈ ਜਾਂਦੀ ਹੈ, ਸਾਡੀ ਅਕਲ ਸਮਝ ਉਹਨੂੰ ਹਮੇਸ਼ਾ ਸਮਝਣ ਦੀ ਹਾਲਤ ਵਿੱਚ ਨਹੀਂ ਹੁੰਦੀ ਹੈ ਵੀ ਸਾਨੂੰ ਕੀ ਪਤਾ ਅੱਗੇ ਕੀ ਹੋਣਾ, ਨੇ ਪ੍ਰਚੀਪੀਰਸ ਦੀ ਮੌਲਿਕ ਵਾਲੀ ਕੁਆਲਿਕ ਵੀ ਇੰਟੈਂਸੀ ਦਾ ਨਾ ਹੀ ਸਮਝਣ ਦੀ ਹਾਲਤ ਵਿੱਚ ਹੁੰਦਾ, ਕਿਸੇ ਵੀ ਕਿਸਮ ਦੀ ਇੰਟੈਂਸੀ ਦਾ ਜਿਹੜੇ ਅੱਗੇ ਕੋਈ ਵੀ ਕਿਸੇ ਵੀ ਕਿਸਮ ਦਾ ਵਾਤਾਵਰਨ ਮਾਹੌਲ ਜਿਹੜਾ ਅੱਗੇ ਆਉਣਾ, ਇੱਕ ਫਟ ਸਾਨੂੰ ਪੇਸ਼ ਆਉਣਾ, ਇੰਪੇਨੀਆਤੀ ਜੋ ਵੀ ਹੋਣਾ, ਉਹ ਜਿਹੜਾ ਰਸ਼ ਰੁਸ਼ ਜੋ ਵੀ ਪੇਸ਼ ਆਉਣਾ ਸਾਡੇ ਨਾਲ ਅੱਗੇ, ਸਾਡੀ ਅਕਲ ਸਮਝ ਨੂੰ ਸਮਝਣ ਦੀ ਹਾਲਤ ਵਿੱਚ ਪਹਿਲੇ ਨਹੀਂ ਹੁੰਦੀ ਹੈ ਵੀ, ਠੀਕ ਹੈ। ਕਹਿੰਦੇ ਦਰਾ ਤੱਤ ਦੀ ਬਰੇਜ, ਜੇ ਤੁਸੀਂ ਅਲਕੋਹਲ ਵੀ ਗੱਡੀ ਚਲਾਉਂਦੇ ਹੋ ਅਣ ਕੇ ਲੇਵੇ ਅੰਤੀ ਤਾਂ, ਇਹਦੇ ਨਾਲ ਵੀ ਅਟੈਂਸ਼ਨ ਦੀ ਕਪੈਸਿਟੀ ਤੁਹਾਡੀ ਪ੍ਰਭਾਵਿਤ ਹੁੰਦੀ ਹੈ, ਅਣ ਕੇ ਲੇਵੇ ਅੰਤੀ ਤਾਂ ਭਾਵੇਂ ਘੱਟ ਮਾਤਰਾ ਥੋੜ੍ਹੀ ਅਲਕੋਹਲ ਵੀ ਪੀ ਗੱਡੀ ਚਲਾਏਗਾ ਨਾ ਕੋਈ, ਤਾਂ ਫਿਰ ਵੀ ਅਟੈਂਸ਼ਨ ਦੀ ਕਪੈਸਿਟੀ ਪ੍ਰਭਾਵਿਤ ਹੋਵੇਗੀ। ਪ੍ਰੋਡਕਟ ਤੋਂ ਦਲਾ ਅਸੈਂਸ਼ੀਅਲ ਦੀ ਬਵੈਂਦ ਅਲਕੋਹਲਿਕੋ, ਜਾਂ ਫਿਰ ਪ੍ਰੋਡਕਟ ਇੱਦਾਂ ਦਾ ਇਸਤੇਮਾਲ ਕਰਦੇ ਹੋ ਜਿਹਦੇ ਵਿੱਚ ਅਲਕੋਹਲ ਹੋਵੇ, ਠੀਕ ਹੈ। ਕਹਿੰਦੇ ਸਤ ਦੀ ਮੋਤੀ ਵੋ, ਜੇ ਤੁਸੀਂ ਇਮੋਸ਼ਨਲ ਹੋਵੋ, ਠੀਕ, ਜੇ ਜਜ਼ਬਾਤੀ ਹੋ ਜਾਓ, ਜਜ਼ਬਾਤੀ ਸਮਝਣਾ, ਅੰਸੀਆ ਪਰੇਸ਼ਾਨ ਹੋ ਜਾਣਾ, ਅਜੇ ਦੱਸਿਓ ਨੇ ਜਜ਼ਬਾਤੀ, ਜਿਵੇਂ ਕਿ ਉਹ ਬੰਦਾ ਜਦੋ ਜਹਿਦ ਵੀ ਆ ਜਾਂਦਾ, ਜਜ਼ਬਾਤ ਵੀ ਆ ਜਾਂਦਾ, ਠੀਕ ਹੈ।
ਈਰਾ ਗੁੱਸਾ ਵਿੱਚ ਆ ਜਾਣਾ, ਇਹ ਚੈਤਰਾ ਚੈਤਰਾ ਵਗੈਰਾ ਵਗੈਰਾ, ਇਹਦੇ ਨਾਲ ਅਟੈਂਸ਼ਨ ਦੀ ਕਪੈਸਿਟੀ ਘੱਟਦੀ ਹੈ ਤੇਰੀ ਗੱਲ ਹੈ। ਦਲਾ ਅਫੀ ਦਾ ਮਹਿੰਤੋ, ਦਲਾ ਸਟ੍ਰੈਸ ਅਫਾਤੀ ਕਾ ਮਹਿੰਤੋ ਦਲਾ ਸਟ੍ਰੈਸ, ਔਰ ਜਿਸ ਟਾਈਮ ਤੁਹਾਡਾ ਫਾਤੀ ਯਾਨੀ ਕਿ ਥੱਕ ਹੋ ਜਾਏ ਸਟ੍ਰੈਸ ਦੇ ਨਾਲ, ਟੈਂਸ਼ਨ ਦੇ ਨਾਲ, ਉਸ ਸੂਰਤ ਵਿੱਚ ਵੀ ਤੁਹਾਡੀ ਅਟੈਂਸ਼ਨ ਦੀ ਕਪੈਸਿਟੀ ਘੱਟ ਸਕਦੀ ਹੈ। ਕਹਿੰਦਾ ਦੇ ਦਲਾ ਜਿਸ ਤਰ੍ਹਾਂ ਸ਼ਿਓ ਨੇ ਪ੍ਰਦੁੱਤ ਦਲਾ ਦਾ ਭਾਜੀ ਪੜ ਲੈਂਦੇ ਹਾਂ, ਉਹਨਾਂ ਦਾ ਨਹੀਂ ਹੈ ਤੁਹਾਡਾ ਇਹ ਦਲਾ ਜਿਸ ਤਰ੍ਹਾਂ ਸ਼ਿਓ ਨੇ ਪ੍ਰਦੁੱਤ ਦਲਾ ਅਲਤਰੇ ਅਤੀ ਵੀਤਾ ਕੌਮੇ ਉਦ ਚ ਲਾਰੇ, ਜਿਸ ਤਰ੍ਹਾਂ ਸ਼ਿਓ ਨੇ ਬਣ ਸਕਦੀ ਹੈ ਦੂਜੀ ਐਕਟੀਵਿਟੀ ਨਾਲ, ਜਿਵੇਂ ਉਸ ਉਦ ਚ ਦਲਾ ਚ ਲਾਰੇ ਮੋਬਾਈਲ ਫੋਨ ਦਾ ਪ੍ਰਯੋਗ ਕਰਨਾ ਇਸਤੇਮਾਲ ਕਰਨਾ, ਅਨ ਕਿਸੇ ਸੀ ਹਾ ਇੰਪੇ ਇੰਪਿਆ ਇੰਪ ਪਿਆਂਤੇ ਦੀ ਵਿਵੋ ਵੋਕਾ, ਭਾਵੇਂ ਤੁਹਾਡੇ ਕੋਲ ਹੈ ਜਿਹੜੇ ਨੇ ਹੈਂਡ ਫਰੀ ਹੈ ਵੀ ਨੇ, ਹੈਂਡ ਫਰੀ ਹੁੰਦੇ ਨਾ ਵਿਵੋ ਵੋਕਾ, ਠੀਕ ਹੈ ਜੇ ਤੁਹਾਡੇ ਕੋਲ ਉਹ ਵੀ ਹੈ ਨੇ ਫਿਰ ਵੀ ਇਹ ਬੇਧਿਆਨੀ ਦੀ ਵਜ੍ਹਾ ਬਣ ਸਕਦੇ ਜੀ, ਤੁਹਾਡੇ ਕੋਲ ਆ ਰਹੇ ਵਿਵੋਕਾ ਜੀ, ਕਹਿੰਦੇ ਨੇ ਇਹ ਵੀ ਹੈ ਨਾ ਜੇ ਤੁਹਾਡੇ ਕੋਲ ਤੇ ਫਿਰ ਵੀ ਫੋਨ ਦਾ ਗੱਲਬਾਤ ਕਰਨਾ ਬੇਧਿਆਨੀ ਵਜ੍ਹਾ ਬਣ ਸਕਦੇ। ਦਿਲ ਨੈਵੀਗੇਟੋਰ ਜਿਹੜਾ ਨੈਵੀਗੇਟਰ ਹੋਵੇ, ਦਿਲ ਆਤੋ ਰੇਡੀਓ ਔਰ ਗੱਡੀ ਜਿਹੜਾ ਰੇਡੀਓ ਹੈ, ਲਾ ਰੈਗੂਲੇਸ਼ਨ ਦੇ ਸਪੀਕਰ ਤਰਵੀਜ਼ੋਰ ਰੈਗੂਲਰ ਕਰਨਾ ਪਿੱਛੇ ਵੇਖਣ ਵਾਲੇ ਸ਼ੀਸ਼ੇ, ਔਰ ਕਨਵਰਸੀਓਨ ਕਨਵਰਸਾਸੀਓਨ ਕੁਨ ਪੈਸੰਜੇਰੀ, ਜਾਂ ਫਿਰ ਕਨਵਰਸੇਸ਼ਨ ਕਰਨਾ ਪੈਸੰਜਰਾਂ ਦੇ ਨਾਲ, ਗੱਪਸ਼ਪ ਲਾਉਣਾ ਪੈਸੰਜਰਾਂ ਨਾਲ, ਇਹ ਸਾਰੀਆਂ ਵਜ੍ਹਾ ਬਣ ਸਕਦੀਆਂ ਨੇ ਬੇਧਿਆਨੀ ਦੀਆਂ ਅਟੈਂਸ਼ਨ ਘੱਟ ਹੋਣ ਦੀਆਂ, ਠੀਕ ਹੈ। ਹਾਂ ਤੇ ਇਹ ਹੋ ਗਿਆ ਚੈਪਟਰ ਨੰਬਰ 23 ਸਾਡਾ ਖਤਮ। ਇੱਕ ਕਿਹੜਾ ਕਰਨਾ ਹੈ, ਇਕੱਲੇ 23 ਦਾ, ਇੱਕ ਮਿਕਸ ਦਾ, ਇਕੱਲੇ 23 ਦਾ ਮਿਕਸ ਦਾ, ਇਕੱਲੇ 23 ਦਾ ਮਿਕਸ ਦਾ, ਇਕੱਲੇ 23 ਦਾ ਮਿਕਸ ਦਾ, ਜਿੰਨੇ ਕਲਸ ਕਿਹਦੇ ਕਰਨੇ ਨੇ, ਇੱਕ ਇਕੱਲੇ 23 ਦਾ ਹੋਵੇਗਾ, ਇੱਕ ਮਿਕਸ ਦਾ ਹੋਵੇਗਾ, ਠੀਕ ਹੈ ਜੀ। ਗਲਤੀਆਂ ਦੀ ਮੈਕਸੀਮਮ ਪੁੱਛੋ, ਤੁਹਾਡੀ ਗਲਤੀਆਂ ਦੀਆਂ ਖਤਮ ਕਰੀਏ, ਤੁਹਾਨੂੰ ਇਹ ਸੌਖਾ ਹੋ ਜਾਏ, ਹੈ ਨਾ। ਅਤੇ ਆਪਣੇ ਕਿਹਦੇ ਕਿੰਨੇ ਕਿੰਨੇ ਕੀਤੇ, ਸ਼ਾਬਾਸ਼ ਦੱਸ ਦਿਓ। ਸ਼ਾਬਾਸ਼ ਭਾਬੀ ਜੀ, ਬਹੁਤ ਥੋੜ੍ਹੇ ਕੀਤੇ, ਅਤੇ ਕਿੰਨੇ ਪਾਸ ਹੋਏ ਤੁਸੀਂ ਤਾਂ ਕੱਲ੍ਹ ਕਿਹਾ ਸੀ ਇੱਕੀ ਕਰਾਂਗੀ, ਹਾਂ ਤੁਸੀਂ ਤਾਂ ਕਿਹਾ ਸੀ ਕਿ ਇੱਕੀ ਕਰਨਾ, ਤੁਸੀਂ ਇੱਕੀ ਕਰਨਾ ਸੀ, ਚਲੋ ਤੁਸੀਂ ਕਿਹਾ ਸੀ ਇੱਕੀ ਕਰਾਂਗੀ ਮੈਂ ਕੱਲ੍ਹ, ਇੱਕੀ 21, ਅੱਛਾ ਚਲੋ ਕੋਈ ਗੱਲ ਨਹੀਂ, ਕੱਲ੍ਹ ਕਰਨਾ, ਠੀਕ ਹੈ ਕੱਲ੍ਹ ਕਰ ਲੈਣਾ, ਠੀਕ ਹੈ, ਬਰਾਵਾ ਸ਼ਾਬਾ ਭਾਬੀ ਜੀ। ਰਕੁਨੀ ਜੀ ਵਾਲੇ ਜਨੋਲਾ ਸ਼ਾਬਾਸ਼ ਭਾਬੀ ਜੀ, ਬਹੁਤ ਵਧੀਆ, ਬਰਾਵਾ ਸ਼ਾਬਾਸ਼। ਅਤੇ ਭਾਬੀ ਜੀ ਤਲਿਆ ਅਤੇ ਮਿਲਾਉਣ ਵਾਲੇ ਛੇ ਕੀਤੇ ਭਾਬੀ ਜੀ, ਥੋੜ੍ਹੇ ਕੀਤੇ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਕੱਲ੍ਹ ਜ਼ਿਆਦਾ ਕਰਨਾ, ਠੀਕ ਹੈ ਭਾਬੀ ਜੀ। ਰਕੁਨੀ ਜੀ ਵਾਲੇ ਦੂਜੇ ਭਾਬੀ ਜੀ ਹੈ ਨੇ ਆਪਣਾ ਨਿੰਦਰ ਹੈ, ਗੁੜੀਆ ਹੈ ਆਪਣਾ, ਭਾਬੀ ਰਵਤ ਵਾਲੇ ਹੈ ਨੇ,